वेलकम बैक टू डू ब्रो चैनल। मित्रों पंजाबियो थोनू यह सानू बच लिया 8 घरों निकले आपां जवाक बच्चा पार्टी में लैके आपू जाकी इधर देखो ए बच्चा पार्टी में लैके निकले आपां डिनर करना है ना क्योंकि अज समझ गल नू इन्हें हुण कहना मैनू राह ब्लॉक करता है ते फिर आप मिलते डिनर पॉइंट ते जा वधिया तरीके नाल तुहानू बाहरला माहौल दिखा दें। आजा यू लाइक इट वधिया लग्या तैनू ओ मेरा शेर हाथ फड़ ला मेरा यार गड्डी ओ लाती है ठीक है आपू मेरे नाल असि जस्ट एक रैंडम राउंड जहा कढ़ना है बीच से नॉट बीच ये फिशिंग पॉइंट लगता मैं बढ़िया जहा लैके फिर दस नहीं तू मैनू आगे जदा फर्स्ट टाइम आया उन्हें देखा तो रोक के राह है ना की माहौल है फिशिंग एरिया में लगता फिशिंग एरिया सर की माहौल तो बढ़िया फिशिंग अलाओ है कि मैं लगता वीडियोस तो पाइया ने आ सारा एरिया बढ़िया बढ़िया लोग बैठे ने है ना डीसेंट मतलब कोई कचरा बचरा नहीं है समझ गए ना माहौल जिवें राशा जो इदा उदा क्रेज देखा फिशिंग का पानी खड़ता अद्धी रात हो गई है मतलब इन्ना क्रेज हों जिन्हें दिमाग से चढ़ देना फिशिंग वो फिर बंदा कोई परवाह ही नहीं करता और फिशिंग इधर राउंड लगी हुई है ये पूरे पूरे दिन दे बैठे असली तो हम वो टॉर्च लैके हंट कर रहा है फिश होगा या क्रैप होगा या कोई भी परवाह कोई नहीं उन्होंने देगी समझ गए इदा होंगी फिशिंग नैक्सट टाइम आप भी ट्राई करा जल्दी नहीं कोई आइडिया नहीं है कोई प्रॉमिस भी नहीं है लेकिन ट्राई करने का मन जरूर है ठीक है तो हम आप चलते हैं अपने नैक्सट स्टेशन पर आगे जिते हम वो खड़े से ना बीच किनारे तो जद्दाफ एरिया जद्दाफ एरिया तो वधिया सीगा वो मतलब कि बंदा अगर बोर हो रहा साइलेंट चाहिए पीस चाहिए तो उत्थे आके बंदा अपना एक टाइम पास कर सकता हो तो हम आ गए असं आपके रिक्वायर्ड एरिए जो सू चाहिए दुबई फेस्टिवल सिटी दिखा बहरला माहौल जवाकों को तुम नाल लिया ना थोड़ा उ मतलब कि पंजाबी कह लिए कंजर खाना है ना उ चलना रहना यह सू पता नहीं छड़ के कितने गया आई डोंट नो तो वेट किया हूँ असी जो सा डिनर प्लान से दुबई वालू पता इतने अलबेक ब्रांच नवी ब्रांचेज ओपन हो रही ने है ना तो दुबई मॉल च फस्ट इन्हों की ब्रांच ओपन हुई थी डंड बहुत सुनी है रौला इन्हों का बहुत सुने क्यों सलीम रौला जहा पाया इन्होंने भी वधिया वधिया अज आप ट्राई कर रहे हैं भी की हिसाब का वा जे अज आप नहीं दुबई मॉल तो आप कट किया पेपर चो डेयरी तो आप काटा मारा दुबई मॉल से
ਉੱਥੇ ਨਹੀਂ ਜਾਂਦੇ ਛੁੱਟੀ ਹੈ ਤਾਂ ਉਵੇਂ ਨਹੀਂ ਜਾਂਦੇ ਅਸੀਂ ਅਤੇ ਆਹ ਇੱਥੇ ਹੁਣ ਪੈਟਰੋਲ ਸਟੇਸ਼ਨ 'ਤੇ ਇੱਕ ਨਿਊ ਬ੍ਰਾਂਚ ਖੁੱਲ੍ਹੀ ਆ ਟਿਪਕ ਵਾਲਿਆਂ ਦੇ ਉੱਥੋਂ ਦੇਖਦੇ ਹਾਂ ਫਿਰ ਕੀ ਹਿਸਾਬ ਆ ਉਦੋਂ ਆਪਾਂ ਦੇਖਦੇ ਹਾਂ ਵੀ ਅਗਰ ਵਧੀਆ ਨਿਕਲਿਆ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ ਜੇ ਨਹੀਂ ਲੱਗਿਆ ਉਹ ਵੀ ਤੁਹਾਨੂੰ ਦੱਸ ਦਿੰਦੇ ਵੀ ਹਾਂ ਯਾਰ ਮਜ਼ਾ ਨਹੀਂ ਆਇਆ ਮਿਲਦੇ ਹਾਂ ਫਿਰ ਉੱਥੇ ਪੁਆਇੰਟ 'ਤੇ ਆ ਰਿਹਾ ਲਬੇਕ ਹੈ ਸਲੀਮ ਅਤੇ ਮੈਨੂੰ ਲੱਗਦਾ ਵੀ ਆਹ ਜਿਹੜਾ ਟ੍ਰੈਫਿਕ ਆ ਇਹਦਾ ਹੀ ਆ ਹੈਨਾ ਹੋਰ ਆ ਲਬੇਕ ਦਾ ਹੀ ਆ ਟ੍ਰੈਫਿਕ ਲੋਕਾਂ 'ਚ ਕਿਊਰੀਓਸਿਟੀ ਜੀ ਹੈਗੀ ਮਤਲਬ ਕਿ ਯਾਰ ਅਸੀਂ ਖਾਈਏ ਇੱਕ ਵਾਰੀ ਟਰਾਈ ਕਰੀਏ ਲੈਟਸ ਡੂ ਇਟ ਆਪਾਂ ਵੀ ਟਰਾਈ ਕਰਦੇ ਹਾਂ ਹੋਇਆ ਕੀ ਖੜਾ ਹੋਏ ਆਈਸਕ੍ਰੀਮ ਹੋ ਗਈ ਤੇਰੇ ਲਈ ਕੌਨ ਹੋ ਗਈ ਉਹ ਸਲੀਮ ਪੂਰਾ ਗਾਹ ਪਾਉਣਾ ਜਾਂ ਕਰ ਲਾ ਆਰਡਰ ਬਸ ਠੀਕ ਹੈ ਉਹਨੇ ਫੜ ਕੇ ਖੜਾ ਲਿਆ ਆਪਦੇ ਕੋਲ ਹਟਦਾ ਹੀ ਨਹੀਂ ਹੈਗਾ ਸਿਕਿਉਰਿਟੀ ਗਾਰਡ ਤੋਂ ਵੀ ਡਰਦਾ ਉਹ ਲੋਕ ਦਾ ਅਲਬੇਕ 'ਤੇ ਅਸੀਂ ਥੋੜ੍ਹਾ ਜਿਹਾ ਦਿਮਾਗ ਲਾਇਆ ਕਿ ਅਗਰ ਅਸੀਂ ਤਾਂ ਡਰਾਈਵ ਥਰੂ ਜਾਂਦੇ ਤਾਂ ਸਾਨੂੰ ਲੱਗਣਾ ਸੀ ਟਾਈਮ ਅਸਲੀ ਕਿਉਂ ਅਸਲੀ ਮੈਂ ਬਹੁਤ ਟਾਈਮ ਲੱਗ ਜਾਣਾ ਹਾਂ ਬਹੁਤ ਟਾਈਮ ਲੱਗ ਜਾਣਾ ਸੀਗਾ ਅਤੇ ਲੇਕਿਨ ਅਸੀਂ ਪੈਟਰੋਲ ਸਟੇਸ਼ਨ 'ਤੇ ਪਾਰਕ ਕੀਤੀ ਹੈ ਕਾਰ ਸਿੱਧਾ ਡਾਇਰੈਕਟ ਅੰਦਰ ਗਏ ਹਾਂ ਅਤੇ ਉਹਨਾਂ ਦਾ ਆਪਾਂ ਸੌਦਾ ਚੱਕ ਲਿਆਂਦਾ ਵੀਡੀਓ ਤੁਸੀਂ ਇੰਜੋਏ ਕਰ ਲਿਓ ਆਪਾਂ ਮੈਂ ਥੋੜ੍ਹੀ ਕੈਪਚਰ ਕੀਤੀਆਂ ਨੇ ਅੰਦਰੋਂ ਵੀਡੀਓਜ਼ ਅਤੇ ਰਸ਼ ਬਹੁਤ ਪੈ ਰਿਹਾ ਮਤਲਬ ਹੈ ਨਾ ਇਹਦਾ ਮਤਲਬ ਬੰਦੇ ਫੈਮਿਲੀਅਰ ਆ ਨੋਨ ਆ ਐਕਸਾਈਟਡ ਆ ਇਹਨੂੰ ਖਾਣ ਨੂੰ ਹੁਣ ਆਪਾਂ ਖਾ ਕੇ ਦੱਸਾਂਗੇ ਬੱਚਿਆਂ ਲਈ ਸੀ ਆਪਾਂ ਆਈਸਕ੍ਰੀਮ ਅਤੇ ਆ ਹੈਗਾ ਕੌਨ ਇਨ ਕੱਪ ਅਤੇ ਇਹਨਾਂ ਨੂੰ ਟਿਕਣਾ ਨਹੀਂ ਹੈਗਾ ਇਹ ਖਾਣਗੇ ਗੱਡੀ ਦੇ ਵਿੱਚ ਅਤੇ ਆਪਾਂ ਆਪਣੇ ਵਾਲਾ ਮੀਲ ਖਾਵਾਂਗੇ ਘਰ ਜਾ ਕੇ 10 ਮਿੰਟ 'ਚ ਆਪਾਂ ਘਰ ਪਹੁੰਚ ਠੀਕ ਆ ਜੀ ਔਰ ਇਹਦੇ ਨਾਲ ਹੀ ਵਲੌਗ ਦਾ ਐਂਡ ਕਰਦੇ ਹਾਂ ਲੇਕਿਨ ਇੱਕ ਕਲਿੱਪ ਨਾਲ ਲਾ ਦਾਂਗਾ ਕਿ ਇਹਦਾ ਟੇਸਟ ਕਹਿ ਜਿਹਾ ਸੀ ਇਹਦਾ ਰਿਵਿਊ ਕਹਿ ਜਿਹਾ ਸੀ ਲਾਸਟ ਵਿੱਚ ਠੀਕ ਆ ਜੀ ਐਚ ਥੈਂਕ ਯੂ ਸੋ ਮੱਚ ਫੋਰ ਟੂਡੇ ਔਰ ਡੂ ਬਰੋ ਵਲੌਗ ਨੂੰ ਥੋੜ੍ਹਾ ਜਿਹਾ ਪਿਆਰ ਦਿੰਦੇ ਰਹੋ ਹੈ ਕਿ ਨਹੀਂ ਮੁਹੱਬਤ ਕਰਦੇ ਰਹੋ ਸਾਡੇ ਨਾਲ ਬਾਏ ਬਾਏ ਕਿਉਂ ਸਲੀਮ ਯੈਸ ਬਾਈ ਬਾਏ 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 ਉਹ ਮੇਰਾ ਤਾਂ ਫਿਸ਼ ਆ ਹੈ ਨਾ ਅਤੇ ਆਹ ਚਿਕਨ ਕੌਰਨ ਸਵੀਟ ਕੌਰਨ ਹੋ ਗਏ ਆਹ ਬਰਗਰ ਹੋ ਗਿਆ ਆਹ ਬਨ ਆਇਆ ਨਾਲ ਅਤੇ ਆਹ ਸੌਸ ਆਈ ਆ ਲੈਟਸ ਡੂ ਇਟ ਸਾਊਂਡ ਨੂੰ ਥੋੜ੍ਹਾ ਇਗਨੋਰ ਕਰਿਓ ਅਲਬੇਕ ਖਾ ਲਿਆ ਫਸਟ ਟਾਈਮ ਟਰਾਈ ਕੀਤਾ ਸਾਊਦੀਆ ਦਾ ਇਹ ਮਤਲਬ ਪ੍ਰੋਡਕਟ ਆ ਮਤਲਬ ਆਪਣਾ ਰਿਵਿਊ ਇੱਦਾਂ ਦਾ ਕਿ ਵੀ ਨੈਕਸਟ ਟਾਈਮ ਆਪਾਂ ਟਰਾਈ ਕਰ ਸਕਦਾ ਇੰਨਾ ਵਧੀਆ ਟੇਸਟ ਆ ਔਰ ਵਧੀਆ ਲੱਗਿਆ ਸਾਰੀ ਫੈਮਿਲੀ ਨੂੰ ਅਸੀਂ ਖਾਧਾ ਸਾਰਿਆਂ ਦਾ ਰਿਵਿਊ ਬਹੁਤ ਅੱਛਾ ਟਰਾਈ ਕਰ ਸਕਦੇ ਹਾਂ ਬਾਈ ਜੀ ਨੈਕਸਟ ਟਾਈਮ ਇੰਸਟਾਡ ਆਫ KFC KFC ਵੀ ਵਧੀਆ ਕਿਉਂਕਿ ਪੁਰਾਣਾ ਚੱਲਿਆ ਆਉਂਦਾ ਤਾਂ ਜ਼ਿਆਦਾ ਹੁਣ ਆਪਸ਼ਨ ਆ ਗਿਆ ਆਪਣੇ ਕੋਲ ਅਲਬੇਕ ਦਾ ਅਤੇ ਹੁਣ ਥੋੜ੍ਹਾ ਜਿਹਾ ਪ੍ਰੈਫਰੈਂਸ ਸਾਡੀ ਅਲਬੇਕ ਵੱਲ ਨੂੰ ਜ਼ਿਆਦਾ ਠੀਕ ਆ ਥੰਬਸ ਅਪ ਹੈ ਇਹਦੇ ਲਈ ਬਾਏ ਬਾਏ